ਉਹਨਾਂ ਦੇ ਸਭ ਤੋਂ ਵੱਧ ਜੇ ਫੋਕਸ ਹੁੰਦਾ ਹੈ ਜਾਂ ਉਹਨਾਂ ਦੇ ਸਭ ਤੋਂ ਵੱਧ ਬਜਟ ਦੇ ਵਿੱਚ ਪ੍ਰੋਵੀਜ਼ਨ ਹੁੰਦੀਆਂ ਨੇ, ਖਰਚੇ ਹੁੰਦੇ ਨੇ, ਤੇ ਉਹ ਐਜੂਕੇਸ਼ਨ ਦੇ ਉੱਪਰ ਹੁੰਦੇ। पहले आपकी बात करें। मैम मुझे बहुत अच्छा लगा, जो चीज़ हम इमेजिन करते थे वो रियलिटी में 3 डायमेंशन से देखने मिले।